ਤੇ ਕੇਂਦਰ ਵੱਲੋਂ ਭੇਜੇ ਮਤੇ ਨੂੰ ਕਿਸਾਨਾਂ ਨੇ ਸਿਰੋਂ ਖਾਰਜ ਕਰ ਦਿੱਤਾ ਕਿ ਮੁੱਢ ਅਸੀਂ ਇਸ ਨੂੰ ਖਾਰਜ ਕਰਦੇ ਹਾਂ ਕਿਉਂਕਿ ਇਹ ਕਿਸਾਨ ਵਿਰੋਧੀ ਕਾਨੂੰਨ ਨੇ, ਐਂਟੀ ਫਾਰਮਰ ਐਕਟ ਨੇ ਜੋ ਕਿਸਾਨਾਂ 'ਤੇ ਥੋਪੇ ਜਾ ਰਹੇ ਨੇ। ਕਿਸਾਨ ਕਹਿ ਰਹੇ ਨੇ, ਕਿਸਾਨਾਂ ਨੇ ਕਿਹਾ ਕਿ ਜੇਕਰ ਸਰਕਾਰ ਮੁੜ ਤੋਂ ਕੋਈ ਮਤਾ ਭੇਜੇਗੀ ਤਾਂ ਉਸ 'ਤੇ ਵਿਚਾਰ ਇਸੇ ਕਮੇਟੀ ਦੇ ਵਿੱਚ ਕੀਤਾ ਜਾਵੇਗਾ। ਦੇਸ਼ ਪੱਧਰ 'ਤੇ 500 ਤੋਂ ਜ਼ਿਆਦਾ ਕਿਸਾਨ ਜਥੇਬੰਦੀਆਂ ਦੀ ਬੈਠਕ ਹੋਈ। ਸੋ ਉਸ ਬੈਠਕ ਦੇ ਵਿੱਚ ਨਤੀਜਾ ਕੱਢਿਆ ਗਿਆ ਕਿ ਅਸੀਂ ਇਸ ਪ੍ਰਸਤਾਵ ਨੂੰ ਖਾਰਜ ਕਰਦੇ ਹਾਂ ਅਤੇ ਨਾਲ ਦੇਸ਼ ਵਿਆਪੀ ਅੰਦੋਲਨ ਦਾ ਐਲਾਨ ਕਰਦੇ ਹਾਂ। 14 ਦਸੰਬਰ ਨੂੰ ਵੱਡੇ ਪੱਧਰ 'ਤੇ ਪ੍ਰਦਰਸ਼ਨ ਹੋਣਗੇ। 12 ਦਸੰਬਰ ਨੂੰ ਦਿੱਲੀ ਜੈਪੁਰ ਆਗਰਾ ਹਾਈਵੇ ਬੰਦ ਹੋਣ ਜਾ ਰਿਹਾ ਅਤੇ 12 ਦਸੰਬਰ ਨੂੰ ਪਰਚੀ ਮੁਕਤ ਟੋਲ ਪਲਾਜ਼ਾ ਭਾਵ ਕਿ 12 ਦਸੰਬਰ ਨੂੰ ਟੋਲ ਪਲਾਜ਼ੇ ਫ੍ਰੀ ਹੋਣਗੇ। ਕਿਸਾਨਾਂ ਨੇ ਕਿਹਾ ਕਿ ਬੀਜੇਪੀ ਮੰਤਰੀ ਜੀਓ ਕੰਪਨੀ ਦੇ ਕਿਸੇ ਵੀ ਪ੍ਰੋਡਕਟ ਦਾ ਅਸੀਂ ਸਮਰਥਨ ਨਹੀਂ ਕਰਾਂਗੇ, ਬਲਕਿ ਬਾਈਕਾਟ ਹੋਊਗਾ। ਜੀਓ ਕੰਪਨੀ ਦੇ ਸਿਮ ਹੋਣ, ਜੀਓ ਕੰਪਨੀ ਦੇ ਮੋਲਸ ਹੋਣ ਅਤੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਜਿਸ ਵਿੱਚ ਜੀਓ, ਅੰਬਾਨੀ, ਅਡਾਨੀ ਸ਼ਾਮਲ ਨੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇਗਾ। ਸੋ ਬਾਈਕਾਟ ਬਹਾਲ ਰਹੇਗਾ। ਵਿੱਚ ਬੀਜੇਪੀ ਦੇ ਸੀਨੀਅਰ ਲੀਡਰਾਂ ਦੇ ਘਰਾਂ ਦਾ ਘਿਰਾਓ ਵੀ ਹੋਵੇਗਾ ਅਤੇ 14 ਦਸੰਬਰ ਨੂੰ ਜ਼ਿਲ੍ਹਾ ਪੱਧਰੀ ਹੈੱਡਕੁਆਟਰ 'ਤੇ ਰੋਸ ਮੁਜ਼ਾਹਰੇ ਕੀਤੇ ਜਾਣਗੇ, ਭਾਵ ਕਿ ਸਟੇਟ ਤੋਂ ਕੈਪੀਟਲ ਪੰਜਾਬ ਦੀ ਧਰਤੀ 'ਤੇ ਵੀ ਪ੍ਰਦਰਸ਼ਨ ਜਾਰੀ ਰਹਿਣਗੇ। ਦਿੱਲੀ ਦੇ ਵਿੱਚ ਵੀ ਪ੍ਰਦਰਸ਼ਨ ਉਹ ਹੋਰ ਤਿੱਖਾ ਹੋਣ ਜਾ ਰਿਹਾ। ਸਿੰਘੂ ਬਾਰਡਰ ਹੀ ਨਹੀਂ ਬਲਕਿ ਦਿੱਲੀ ਆਗਰਾ ਹਾਈਵੇ ਬਲੋਕ ਹੋਣ ਜਾ ਰਿਹਾ ਹੈ। ਜੋ ਪਹਿਲੀ ਵਾਰ ਤੋਂ ਜੇ ਜੋ ਸਰਕਾਰ ਕੀ ਔਰ ਸੇ ਪ੍ਰਪੋਜ਼ਲ ਆਈ ਹੈ, ਹਮ ਸਭ ਨੇ ਫੈਸਲਾ ਕੀਆ ਹੈ, ਉਸਕੋ ਦੇਖਾ ਹੈ, ਉਸਕੋ ਹਮ ਪੂਰੀ ਤਰ੍ਹਾਂ ਸੇ ਰੱਦ ਕਰਤੇ ਹੈ। ਅਗਰ ਸਰਕਾਰ ਦੁਆਰਾ ਕੋਈ ਪ੍ਰਪੋਜ਼ਲ ਭੇਜਤੀ ਹੈ ਤੋ ਉਸਕੇ ਬਾਰੇ ਮੇਂ ਵਿਚਾਰ ਕਰੇਂਗੇ। ਦੂਸਰਾ ਫੈਸਲਾ ਇਹ ਹੁਆ ਹੈ, ਜੀਓ ਸਿਮ, ਜੀਓ ਕੇ ਜੋ ਜਿਤਨੇ ਵੀ ਪ੍ਰੋਡਕਟ ਹੈ ਪੂਰੇ ਦੇਸ਼ ਮੇਂ ਨੈਸ਼ਨਲ ਲੈਵਲ ਪਰ ਜੋ ਮਾਲਸ ਹੈ ਸਭੀ ਕਾ ਬਾਈਕਾਟ ਕਰੇਂਗੇ। ਪੂਰੇ ਦੇਸ਼ ਮੇਂ ਏਕ ਦਿਨ ਕਾ ਜ਼ਿਲ੍ਹਾ ਹੈੱਡਕੁਆਟਰ ਪਰ ਮੋਰਚਾ ਲਗੇਗਾ। 14 ਤਰੀਕ ਸ਼ੁੱਕਰਵਾਰ ਕੋ ਉਨਕੋ ਘੇਰੇਂਗੇ ਔਰ ਵਹਾਂ ਮੋਰਚਾ ਲਗੇਗਾ। ਸੋਮਵਾਰ ਅਡਾਨੀ ਅਬਾਨੀ ਕੇ ਜੋ ਪ੍ਰੋਟੈਕਟ ਹੈ ਜਾਂ ਮੋਲਸ ਹੈ, ਅਦਰ ਮੋਲਸ ਹੈ, ਟੋਲ ਪਲਾਜ਼ਾ ਹੈ, ਬੀਜੇਪੀ ਕੇ ਜਿਤਨੇ ਵੀ ਨੁਮਾਇੰਦੇ ਮੰਤਰੀ ਹੈ ਉਨਕਾ ਘਰਾਓ ਹੋਗਾ, ਉਨਕਾ ਪੂਰਨ ਤੌਰ ਸੇ ਬਾਈਕਾਟ ਕਰੇਂਗੇ ਪੂਰੇ ਦੇਸ਼ ਮੇਂ ਨੈਸ਼ਨਲ ਲੈਵਲ ਪਰ ਬੀਜੇਪੀ ਕੇ। 12 ਤਰੀਕ ਕੋ ਪੂਰੇ ਦੇਸ਼ ਮੇਂ ਇੱਕ ਦਿਨ ਕੇ ਲੀਏ ਟੋਲ ਪਲਾਜ਼ਾ ਫ੍ਰੀ ਕਰ ਦਿੱਤੇ ਜਾਏਗੇ। ਅਤੇ ਭਾਵੇਂ ਜੀਓ ਹੋਵੇ, ਭਾਵੇਂ ਅਡਾਨੀ ਹੋਣ ਅਤੇ ਹੋਣ ਭਾਵੇਂ ਅੰਬਾਨੀ, ਸਭ ਦਾ ਬਾਈਕਾਟ ਕਿਸਾਨ ਕਰ ਰਹੇ ਨੇ ਕਿ ਭਾਵੇਂ ਕਾਰਪੋਰੇਟ ਸੈਕਟਰ ਹੋਵੇ, ਭਾਵੇਂ ਤਮਾਮ ਸਿਆਸਤਦਾਨ ਹੋਣ। ਜ਼ਿਲ੍ਹਾ ਪੱਧਰ ਤੋਂ ਦਿੱਲੀ ਤੱਕ ਪ੍ਰਦਰਸ਼ਨ ਹੋਣਗੇ। ਨੀਤਿਕਾ ਮਹੇਸ਼ਵਰੀ ਸਾਡੇ ਨਾਲ ਜੁੜ ਚੁੱਕੇ। ਨੀਤਿਕਾ, ਇੱਕ ਪਾਸੇ ਤਾਂ ਪ੍ਰਪੋਜ਼ਲ ਨੂੰ ਠੋਕਰ ਕਿਸਾਨਾਂ ਨੇ ਮਾਰੀ ਹੈ ਅਤੇ ਦੂਜੇ ਪਾਸੇ ਦੇਸ਼ ਵਿਆਪੀ ਅੰਦੋਲਨ ਅਤੇ ਤੀਜੇ ਪਾਸੇ ਅਮਿਤ ਸ਼ਾਹ ਬੈਠਕ ਕਰ ਰਹੇ ਨੇ, ਮਾਇਨੇ ਕੀ ਨੇ ਕਿ ਸਰਕਾਰ ਕੀ ਸੋਚੇਗੀ? ਦੇਖੋ, ਅਸੀਂ ਪਹਿਲਾਂ ਹੀ ਕਿਸ਼ਨ ਕਹਿੰਦੇ ਰਹੇ ਹਾਂ ਕਿ ਜੇ ਜਿਸਦਾ ਵੀ ਅੜੀਅਲ ਰਵੱਈਆ ਰਿਹਾ ਤਾਂ ਇਹ ਹੱਲ ਨਿਕਲ ਹੀ ਨਹੀਂ ਪਾਉਣਾ, ਇਹ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ। ਪਰ ਅੱਜ ਜੇ ਗੱਲ ਕੀਤੀ ਜਾਵੇ, ਸਭ ਤੋਂ ਵੱਡੀਆਂ ਗੱਲਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਤੋਂ ਨਿਕਲੀਆਂ ਨੇ, ਪਹਿਲੀ ਇਹ ਕਿ ਸਾਨੂੰ ਬੁਲਾਵਾ ਜਿਹੜਾ ਹੈ ਉਹ ਕੇਂਦਰ ਤੋਂ ਨਹੀਂ ਆਇਆ ਮੀਟਿੰਗ ਲਈ। ਦੂਜਾ, ਉਹਨਾਂ ਨੇ ਜਿਹੜਾ ਪ੍ਰਸਤਾਵ ਭੇਜਿਆ ਸੀ ਕੇਂਦਰ ਸਰਕਾਰ ਨੇ, ਜਿਸਦਾ ਇੰਤਜ਼ਾਰ ਕਾਫੀ ਟਾਈਮ ਤੋਂ ਹੋ ਰਿਹਾ ਸੀ, ਉਹਨਾਂ ਨੂੰ ਉਸ ਪ੍ਰਸਤਾਵ ਨੂੰ ਪੂਰੀ ਤਰ੍ਹਾਂ ਰੱਦ ਜਿਹੜਾ ਹੈ ਉਹ ਕਰ ਦਿੱਤਾ ਹੈ। ਤੀਜਾ, ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ ਕਿਸਾਨ। ਕਿਸਾਨਾਂ ਨੇ ਕਹਿ ਦਿੱਤਾ ਹੈ ਚਾਹੇ 12 ਤਰੀਕ ਹੋਵੇ, 14 ਤਰੀਕ ਹੋਵੇ, ਯਾਨੀ ਕਿ ਸੰਘਰਸ਼ ਨੂੰ ਹੁਣ ਹੋਰ ਤਿੱਖਾ ਜਿਹੜਾ ਉਹਨਾਂ ਵੱਲੋਂ ਕੀਤਾ ਜਾਏਗਾ। ਨਾਲ ਹੀ ਜਿਹੜੇ ਬਿਜ਼ਨਸ ਹਾਊਸਿਸ ਨੇ, ਜੇ ਗੱਲ ਕੀਤੀ ਜਾਵੇ ਅੰਬਾਨੀ ਅਡਾਨੀ ਦਾ ਜਿਹੜਾ ਬਿਜ਼ਨਸ ਹਾਊਸ ਹੈ ਉਸ ਨੂੰ ਲੈ ਕੇ ਜ਼ਰੂਰ ਉਹਨਾਂ ਵੱਲੋਂ ਕਿਹਾ ਗਿਆ। ਸਾਡੇ ਨਾਲ ਬਲਵੀਰ ਸਿੰਘ ਰਾਜੇਵਾਲ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਲਵੀਰ ਸਿੰਘ ਰਾਜੇਵਾਲ ਜੀ, ਅੱਜ ਜਿਹੜੇ ਫੈਸਲੇ ਲਏ ਗਏ, ਕਹਿ ਸਕਦੇ ਹਾਂ ਕਿ ਤੁਸੀਂ ਹੁਣ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਨ ਜਾ ਰਹੇ ਹੋ, ਹੋਰ ਤੇਜ਼ ਕਰਨ ਜਾ ਰਹੇ ਹੋ, ਪ੍ਰਸਤਾਵ ਨੂੰ ਤੁਸੀਂ ਪੂਰੀ ਤਰ੍ਹਾਂ ਖਾਰਜ ਕਰ ਦਿੱਤਾ ਹੈ, ਰੱਦ ਕਰ ਦਿੱਤਾ ਹੈ? ਹਾਂ ਬਿਲਕੁਲ, ਅੰਦੋਲਨ ਆਪਣੀ ਚਾਲ ਅੱਗੇ ਵਧ ਰਿਹਾ। ਇਹ ਕਿਸੇ ਵੇਲੇ ਪੰਜਾਬ ਇਹਦਾ ਧੁਰਾ ਬਣਿਆ,
अज सारे देश में फैल गया, पंजाब तो बाद हरियाणे च आया, हुण सारे देश च फैल गया अंदोलन। नैचुरली असी जो सरकार किसी कंडे नहीं लाउंदी तो असी इहनू देश के दे बाकी कोनिया दे विच वी पहुंचावांगे। कल साडा भारत बंद सी, सारे देश विच अपने आप च इक यूनीक किस्म दा भारत बंद सी जिथे कोई वायलेंस नहीं होया और 100% यह सफल रहा। तो असी तो साडा है गिणी मिथी एक पॉलिसी है उहदे मुताबिक असी सारे देश विच इहनू फैलावांगे। बलबीर सिंह राजेवाल जी, मैं ना तुहानू लभ रही सी क्योंकि मैं तुहाडे तों समझना चाहुंदी सी जिहड़े प्रस्ताव च भेजे ने, पॉइंट्स भेजे ने सरकार ने, कहा है कि जिहड़ियां वी आपत्तियां ने उस ते असी मन खोल के विचार करन लई तैयार आ। MSP उन्होंने कहा सी लिखित च देण नूं तैयार आ। दूजा उन्होंने कहा कि जिहड़ियां वी निजी मंडियां ने असी उहदे रजिस्ट्रेशन लई तैयार आ। तीजा उन्होंने वल्लों इह कहा गया है कि सिविल कोर्ट जिहड़ियां ने ਉਹ ਵੀ ਉਹਦੇ ਬੂਹੇ ਵੀ ਜਿਹੜੇ ਖੋਲੇ ਜਾ ਸਕਦੇ ਨੇ। ਜਿਹੜੇ ਕਈ ਪੁਆਇੰਟਸ ਦੀ ਗੱਲ ਬਣੀ ਆ, ਹਾਲਾਂਕਿ ਜੇ ਬਿਜਲੀ ਸੰਸ਼ੋਧਨ ਜੇ ਵਿਧੇਇਕ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਅਸੀਂ ਕੁਝ ਚੇਂਜ ਨਹੀਂ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਪੂਰੇ ਪ੍ਰਸਤਾਵ ਦੇ ਜਿਹੜੇ ਉਹਨਾਂ ਦੇ ਪੁਆਇੰਟਸ ਨੇ? ਦੇਖੋ ਬੇਸਿਕਲੀ ਇਹ ਕੱਲਾ ਸਿਰਫ ਇੱਥੇ ਦੀ ਗੱਲ ਖੜਦੀ, ਬਹੁਤ ਐਂਗਲ ਤੋਂ ਦੇਖਣਾ ਪਏਗਾ। ਇਹ ਸਟੇਟ ਸਬਜੈਕਟ ਹੈ ਖੇਤੀ, ਕਿਸਾਨ ਟਰੇਡ ਔਰ ਕਾਮਰਸ ਨਹੀਂ ਕਰਦੇ, ਉਹ ਮਾਰਕੀਟਿੰਗ ਕਰਦੇ ਨੇ, ਮਾਰਕੀਟਿੰਗ ਵੀ ਸਟੇਟ ਸਬਜੈਕਟ ਹੈ। ਹੁਣ ਟਰੇਡ ਔਰ ਕਾਮਰਸ ਦਾ ਜਿਹੜਾ ਇਹਨਾਂ 33 ਨੰਬਰ ਐਂਟਰੀ ਲਈ ਕੰਕਰੈਂਟ ਲਿਸਟ ਚੋਂ ਉਹਦੀ ਬ੍ਰੈਕਟ 'ਚ ਲਿਖਿਆ ਟਰੇਡ ਐਂਡ ਕਾਮਰਸ ਇਨ ਇੰਡਸਟਰੀ ਨਾਟ ਇਨ ਐਗਰੀਕਲਚਰ। ਤੋ ਇਹਨਾਂ ਨੇ ਐਗਰੀਕਲਚਰ 'ਚ ਹੱਥ ਪਾ ਕੇ ਸਟੇਟ ਦੇ ਫੈਡਰਲ ਸਟਰਕਚਰ ਨੂੰ ਸੱਟ ਵੀ ਮਾਰੀ ਹੈ। ਔਰ ਇਹ ਸਰਾਸਰ ਕੰਸਟੀਟਿਊਸ਼ਨ ਦੀ ਜਿਹੜੀ ਭਾਵਨਾ ਹੈ 7th ਸ਼ਡਿਊਲ ਦੀ, ਉਹਦੇ ਉਲਟ ਕਾਨੂੰਨ ਬਣੇ ਨੇ। ਇਸ ਕਰਕੇ ਕਾਨੂੰਨ ਤਾਂ ਰਿਪੀਲ ਹੋਣੇ ਚਾਹੀਦੇ ਆ। ਸਾਡੀ ਇੱਕ ਸਭ ਤੋਂ ਵੱਡੀ ਸਮੱਸਿਆ ਇਹ ਹੈ ਵੀ ਸਾਡਾ ਵਿਸ਼ਵਾਸ ਸਾਡੀ ਜੁਡੀਸ਼ਰੀ ਤੋਂ ਉੱਠ ਗਿਆ। ਅਦਰਵਾਈਜ਼ ਸਾਨੂੰ ਐਡਾ ਵੱਡਾ ਅੰਦੋਲਨ ਖੜਾ ਕਰਨ ਦੀ ਲੋੜ ਨਹੀਂ ਸੀ। ਹੁੰਦਾ ਇਹ ਵੀ ਜਦੋਂ ਇਹ ਕਾਨੂੰਨ ਬਣੇ ਸੀ, ਜੇ ਜੁਡੀਸ਼ਰੀ ਇਮਾਨਦਾਰੀ ਨਾਲ ਇਹਨੂੰ ਟੇਕਅਪ ਕਰਦੀ ਤਾਂ ਸੂਓ ਮੋਟੋ ਨੋਟਿਸ ਲੈ ਕੇ 2 ਤਰੀਕਾਂ ਦੇ ਬਾਅਦ ਇਹ ਖਾਰਜ ਹੋ ਜਾਣੇ ਚਾਹੀਦੇ ਸੀ, ਕਿਉਂਕਿ ਉਹਨਾਂ ਨੇ ਅਨਕੰਸਟੀਟਿਊਸ਼ਨਲ ਐਕਟ ਬਣਾਏ ਨੇ। ਤੋ ਉਹਨਾਂ ਨੇ ਨਹੀਂ ਕੀਤਾ, ਇਸ ਕਰਕੇ ਅਸੀਂ ਕਿਉਂਕਿ ਵਿਸ਼ਵਾਸ ਨਹੀਂ ਰਿਹਾ, ਅਸੀਂ ਸੁਪਰੀਮ ਕੋਰਟ ਜਾਣਾ ਨਹੀਂ ਚਾਹੁੰਦੇ। ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਸਟੇਟ ਸਬਜੈਕਟ ਹੈ, ਇੱਕ ਲਾਈਨ ਮੈਨੇ ਇਹਦੇ ਵਿੱਚ ਇਹ ਵੀ ਪੜ੍ਹੀ ਆ, ਉਹਨਾਂ ਨੇ ਕਿਹਾ ਹੈ ਕਿ ਸਟੇਟ ਗਵਰਨਮੈਂਟ ਨੂੰ ਅਸੀਂ ਅਧਿਕਾਰ ਦਿੰਦੇ ਹਾਂ, ਜੇ ਵੀ ਉਹਨਾਂ ਨੇ ਕੋਈ ਨਵੇਂ ਨਿਯਮ ਲੈ ਕੇ ਆਨੇ ਨੇ ਜਾਂ ਫਿਰ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਕਰਨਾ, ਉਹ ਕਰ ਸਕਦੇ ਨੇ, ਜਿਹੜਾ ਮੈਂ ਪੜ੍ਹਿਆ ਪ੍ਰਸਤਾਵ ਦੇ ਵਿੱਚ। ਇਹੀ ਤਾਂ ਬੇਈਮਾਨੀਆਂ ਨੇ ਉਹਨਾਂ ਦੀਆਂ। ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਆਲਰੇਡੀ ਸਾਡੇ ਕੋਲ ਇੱਕ ਮੰਡੀ APMC ਐਕਟ 'ਚ ਐਗਜ਼ਿਸਟ ਕਰਦੀ ਹੈ, ਉਹਦੇ ਵਿੱਚ ਪ੍ਰੋਵੀਜ਼ਨ ਹੈ ਜੇ ਕਿਸੇ ਪ੍ਰਾਈਵੇਟ ਵਪਾਰੀ ਨੇ, ਕਾਰਪੋਰੇਟ ਨੇ, ਕਿਸੇ ਨੇ ਖਰੀਦ ਕਰਨੀ ਹੈ, ਕੋਈ ਪਾਬੰਦੀ ਨੂੰ ਖਰੀਦ ਸਕਦਾ, ਤੇ ਫਿਰ ਇੱਕ ਅਲੱਗ ਮੰਡੀ ਦੀ ਲੋੜ ਕੀ ਹੈ? ਰਾਜੇਵਾਲ ਜੀ, ਇੱਕ ਸਭ ਤੋਂ ਵੱਡਾ ਡਾਊਟ ਸੀਗਾ ਜਿਹੜਾ ਫਾਰਮਰਸ ਨੂੰ, ਉਹ ਇਹ ਸੀਗਾ ਕਿ ਸਾਡੀ ਜ਼ਮੀਨਾਂ ਖੋ ਲਈਆਂ ਜਾਣਗੀਆਂ, ਕਬਜ਼ੇ ਜਿਹੜੇ ਕਰ ਲਏ ਜਾਣਗੇ, ਉਸ ਨੂੰ ਲੈ ਕੇ ਵੀ ਸਪਸ਼ਟੀਕਰਨ ਜਿਹੜਾ ਹੈ ਉਹ ਦਿੱਤਾ ਗਿਆ ਸਰਕਾਰ ਵੱਲੋਂ? ਦੇਖੋ ਬਹੁਤ ਵੱਡਾ ਇਸ਼ੂ ਹੈ, ਬਹੁਤ ਥਰੈਡਬੇਅਰ ਅਸੀਂ ਡਿਸਕਸ ਕਰ ਚੁੱਕੇ ਹਾਂ। 3.5 ਘੰਟੇ ਮੈਨੂੰ ਇਹਨਾਂ ਐਕਟਸ ਦੇ ਉੱਤੇ ਕੰਟੀਨਿਊਸਲੀ ਬੋਲਣਾ ਪਿਆ, ਐਂਡ ਆਈ ਪ੍ਰੂਵ ਇਹ ਜਿਹੜੇ ਐਕਟ ਨੇ ਗਲਤ ਬਣੇ ਨੇ। ਅਸਲੀਅਤ ਇਹ ਹੈ, ਕੱਲ੍ਹ ਵੀ ਮੈਂ ਕਿਹਾ ਸੀ ਅਮਿਤ ਸ਼ਾਹ ਨੂੰ, ਇਹ ਦੁਨੀਆਂ ਦਾ ਫੇਲ ਹੋਇਆ ਮਾਡਲ ਸਾਡੇ 'ਤੇ ਕਿਉਂ ਲਾਗੂ ਕਰ ਦਿਓ? ਅਮਰੀਕਾ ਦੀ 80% ਜ਼ਮੀਨ ਅੱਜ ਕਾਰਪੋਰੇਟਸ ਕੋਲ ਹੈ, ਅੱਜ ਪੰਜਾਬ ਦੇ ਲੋਕਾਂ ਕੋਲ ਨਹੀਂ, ਸਾਰੇ ਦੇਸ਼ ਵਿੱਚ ਮੋਰ ਦੈਨ 86% ਫਾਰਮਰਸ ਦੇ ਕੋਲ ਜ਼ਮੀਨ ਜਿਹੜੀ ਹੋਲਡਿੰਗ ਹੈ ਲੈਸ ਦੈਨ 5 ਏਕੜਸ ਰਹਿ ਗਈ, ਅਤੇ ਉਹਨਾਂ ਨੂੰ ਤਾਂ ਖਤਰਾ ਹੋਣ ਲੱਗਿਆ ਵੀ ਸਾਡੀ ਰੋਜ਼ੀ ਰੋਟੀ ਇੱਥੋਂ ਹੈ, ਅਤੇ ਨਿਰਾ ਇਹ ਕਿਸਾਨ ਨੂੰ ਨਹੀਂ ਖਤਰਾ ਹੋਣ ਲੱਗਿਆ ਇਹ ਤੋਂ, ਕਿਉਂਕਿ ਸਾਡੀ ਇਕੋਨਮੀ ਐਗਰੋ ਬੇਸਡ ਹੈ, ਸਾਰੇ ਲੋਕਾਂ ਨੂੰ ਦੇਸ਼ਵਾਸੀਆਂ ਨੂੰ ਹੋਣ ਲੱਗਿਆ ਵੀ ਇਹਦੇ ਨਾਲ ਸਾਰੀ ਇਕੱਲੇ ਕਿਸਾਨ ਨਹੀਂ ਮਰੇਗਾ, ਬਾਜ਼ਾਰ ਵੀ ਡੁੱਬੇਗਾ। ਇਸ ਕਰਕੇ ਸਾਰੇ ਸਮਾਜ ਦੇ ਵਰਗ ਸਾਡੀ ਸਾਨੂੰ ਸਪੋਰਟ ਤੇ ਆ ਗਏ। ਇਹਨਾਂ ਜਵਾਬਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪਰਾਲੀ ਵਾਲਾ ਜਿਹੜਾ ਮੈਟਰ ਸੀ ਏਅਰ ਕੁਆਲਿਟੀ ਦਾ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਤੇ ਅਸੀਂ ਵਿਚਾਰ ਕਰ ਸਕਦੇ ਹਾਂ। ਇਸ ਨਾਲ ਹੀ ਬਿਜਲੀ ਸੰਸ਼ੋਧਨ ਵਿਧੇਇਕ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਵਿੱਚ ਕੁਝ ਬਦਲਾਅ ਨਹੀਂ ਕਰ ਸਕਦੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਇਹ ਦੇਖੋ, ਅਸਲ ਵਿੱਚ ਇਹ ਕਾਨੂੰਨ ਜਿਹੜਾ ਪਰਾਲੀ ਦਾ ਬਣਾਇਆ, ਮੈਨੂੰ ਲੱਗਦਾ ਵੀ ਜਿਹਨੂੰ ਲਿਖਿਆ ਉਹਦੇ ਦਿਮਾਗ ਦਾ ਦਿਵਾਲੀਆ ਨਿਕਲਿਆ ਹੋਇਆ ਸੀ। 1 ਕਰੋੜ ਰੁਪਇਆ ਜੁਰਮਾਨਾ, 5 ਸਾਲ ਦੀ ਕੈਦ, ਜੇ ਜ਼ਮੀਨ ਸਾਰੀ ਵੀ ਵੇਚ ਦੇਵੇ ਕਿਸਾਨ ਤਾਂ ਵੀ ਨਹੀਂ ਜੁਰਮਾਨਾ ਭਰਿਆ ਜਾਣਾ। ਕੋਈ ਗਰਾਊਂਡ ਲੈਵਲ ਤੇ ਰੀਅਲ ਜਿਹੜੀਆਂ ਸਿਚੁਏਸ਼ਨ ਸੀ ਉਹਦੇ ਮੁਤਾਬਕ ਹੋਵੇ ਐਕਟ, ਇਹਦਾ ਮਤਲਬ ਬੰਦਾ ਖਾਲੀ ਦਿਮਾਗ ਵਾਲਾ ਸੀ ਜਿਹਨੇ ਉਹ ਕਾਨੂੰਨ ਬਣਾਇਆ। ਉਹਨੂੰ ਅਗਲੀ ਗੱਲ ਫਿਰ ਕੀ ਪੁੱਛਣਾ? ਰਿੰਨ ਨੂੰ ਲੈ ਕੇ, ਕੁਰਕੀ ਨੂੰ ਲੈ ਕੇ ਵੀ ਸਰਕਾਰ ਨੇ ਆਪਣੇ ਜਵਾਬ ਦਿੱਤੇ ਨੇ, ਕਿਸੇ ਵੀ ਜਵਾਬ ਤੋਂ, ਇੱਕ ਵੀ ਜਵਾਬ ਤੋਂ ਸੈਟਿਸਫਾਈ ਹੈਗੇ ਨੇ ਕਿਸਾਨ ਲੀਡਰ? ਸਰਕਾਰ ਬਹੁਤ ਸ਼ਰਾਰਤ ਨਾਲ ਗੱਲਾਂ ਕਰਦੀ ਹੈ। ਸੈਕਸ਼ਨ 15 ਵਿੱਚ ਉਹਨਾਂ ਨੇ ਲਿਖਿਆ ਵੀ ਕੁਰਕੀ ਨਹੀਂ ਹੋ ਸਕਦੀ।
सैक्शन 14(4) च लिखा होया है कि जे किसान दा किसान नूं कोई पैसे जिहड़े स्पोंसर ने जिहड़ा कंपनी वाला है उन्हें किसी वेले किसी फसल वास्ते या किसी चीज वास्ते उन्हें पैसे उन्हें देते या फॉर एग्जाम्पल उन्हें 50 साल लीज से जमीन देती उन्हें अपना उत्ते एक बड़ी जिहड़ी स्ट्रक्चर खड़ा कर लिया वह फेल हो गया उन्हें उत्ते लोन भी ले लिया हुण ड्रामा करते ने लोन नहीं ले सकता कि एक्ट के विच इदां दी कोई गल नहीं वह लोन ले लिया फिर वह रीपे ना करे फिर वह किसान नूं छड़ जाएगा वह स्ट्रक्चर उहदे किसी काम की नहीं 2 करोड़ रुपया लोन लिया 2 करोड़ च फिर जमीन उहदी चली जाएगी एक गल दूसरी ये जिहड़ी कहिंदे ने भी असीं कोई इदां दा कुरकी दा नहीं सैक्शन 14(4) च लिखिया भी जे इदां दे झगड़े विच कोई किसान दे खिलाफ उगराही वास्ते जिहड़ा हैगा SDM दा बनाया हुआ बोर्ड वो जे फैसला दे दिंदा है तां उहदी रिकवरी अंडर लैंड रेवन्यू एक्ट होगी लैंड रेवन्यू एक्ट दे विच तां है ही कुरकी ਉਹਨੂੰ ਕੌਣ ਛੁਪਾਏਗਾ ਯਾਨੀ ਕਿ ਬਾਰੀਕੀਆਂ ਨਾਲ ਤੁਸੀਂ ਇਸ ਤੇ ਜਿਹੜਾ ਹੈ ਸੋਚ ਵਿਚਾਰ ਕੀਤਾ ਉਸ ਤੋਂ ਬਾਅਦ ਪੂਰੇ ਪ੍ਰਸਤਾਵ ਨੂੰ ਰੱਦ ਕੀਤਾ ਹੈ ਇਸ ਦੇ ਨਾਲ ਹੀ ਇੱਕ ਸਵਾਲ ਕਿ ਟੇਬਲ ਟਾਕ ਤੇ ਡਿਸਕਸ਼ਨ ਲਈ ਤੁਸੀਂ ਹਮੇਸ਼ਾ ਤਿਆਰ ਰਹੇ ਹੋ ਰਾਜੇਵਾਲ ਜੀ ਅਸੀਂ ਚੰਡੀਗੜ੍ਹ ਚ ਵੀ ਤੁਹਾਡੇ ਨਾਲ ਜਦੋਂ ਪੁੱਛਦੇ ਸੀ ਤੁਸੀਂ ਕਹਿੰਦੇ ਸੀ ਕਿ ਹੱਲ ਤਾਂ ਇਸੇ ਨਾਲ ਨਿਕਲ ਪਾਊਗਾ ਕੱਲ ਦਾ ਤੁਸੀਂ ਕਹਿ ਰਹੇ ਹੋ ਹਾਲੇ ਬੁਲਾਵਾ ਨਹੀਂ ਆਇਆ ਸੱਦਾ ਨਹੀਂ ਆਇਆ ਕੇਂਦਰ ਸਰਕਾਰ ਦਾ ਕੀ ਜੇ ਅੱਗੇ ਮਤਲਬ ਭਵਿੱਖ ਦੇ ਵਿੱਚ ਕੋਈ ਸੱਦਾ ਭੇਜਦੀ ਹੈ ਸਰਕਾਰ ਜਾਊਂਗੇ ਟੇਬਲ ਟਾਕ ਲਈ ਉਹ ਅੰਦਾਜ਼ਾ ਲਾਵਾਂਗੇ ਵੀ ਕਿਸ ਤਰ੍ਹਾਂ ਦਾ ਸਰਕਾਰ ਕੀ ਕਹਿ ਕੇ ਸਾਦੀ ਹੈ ਜੇ ਕੋਈ ਹੱਲ ਨਿਕਲਦਾ ਉਹ ਜਰੂਰ ਜਾਵਾਂਗੇ ਜੇ ਐਸੇ ਤਰ੍ਹਾਂ ਦਾ ਕੰਮ ਹੋਇਆ ਫਿਰ ਅਸੀਂ ਨਹੀਂ ਜਾਵਾਂਗੇ ਪਤਾ ਚੱਲ ਰਿਹਾ ਕਿ ਅਮਿਤ ਸ਼ਾਹ ਤੇ ਨਾਲ ਹੀ ਨਰਿੰਦਰ ਸਿੰਘ ਤੋਮਰ ਇਹਨਾਂ ਦੀ ਮੀਟਿੰਗ ਜਿਹੜੀ ਹੈ ਚੱਲ ਰਹੀ ਹੈ ਇਸ ਮੀਟਿੰਗ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬਲਵੀਰ ਸਿੰਘ ਰਾਜੂ ਮੀਟਿੰਗ ਤਾਂ ਸਵੇਰੇ ਸਾਰੀ ਕੈਬਨਿਟ ਦੀ ਹੋ ਰਹੀ ਅੰਡਰ ਮੋਦੀ ਤੇ ਮੀਟਿੰਗਾਂ ਦਾ ਦੌਰ ਚੱਲਦਾ ਪਰ ਉਹਦੇ ਵਿੱਚੋਂ ਨਿਕਲੂਗਾ ਕੀ ਸਵਾਲ ਤਾਂ ਇਹ ਹੈ ਬਿਲਕੁਲ ਨਿਤ ਕਹਿ ਵੀ ਸਵਾਲ ਪੁੱਛਣ ਦੀ ਕੋਸ਼ਿਸ਼ ਕਰੋ ਕਿ ਦੇਸ਼ ਵਿਆਪੀ ਅੰਦੋਲਨ ਦਾ ਐਲਾਨ ਕੀਤਾ ਗਿਆ ਹੈ ਤੇ ਇਸ ਤਰ੍ਹਾਂ ਨਾਲ ਟਕਰਾਅ ਵਾਲੀ ਸਥਿਤੀ ਜੇ ਪੈਦਾ ਹੁੰਦੀ ਹੈ ਤਾਂ ਫਿਰ ਕਿਸ ਤਰ੍ਹਾਂ ਦੇ ਕਿਸਾਨ ਜਥੇਬੰਦੀਆਂ ਉਸ ਨੂੰ ਨਜਿੱਠਣਗੀਆਂ ਪੰਜਾਬ ਵਿੱਚ ਰਿਲਾਇੰਸ ਦੇ ਸਟੋਰ ਜਿਹੜੇ ਨੇ ਉਹ ਬੰਦ ਕਰਾਏ ਹੋਏ ਨੇ ਟੋਲ ਪਲਾਜ਼ੇ ਬੰਦ ਕਰਾਏ ਹੋਏ ਨੇ ਬੀਜੇਪੀ ਦੇ ਲੀਡਰਾਂ ਦੇ ਘਰਾਂ ਅੱਗੇ ਧਰਨੇ ਚੱਲਦੇ ਨੇ ਉਸੇ ਤਰ੍ਹਾਂ ਸਾਰੇ ਦੇਸ਼ ਵਿੱਚ ਹਰ ਸਟੇਟ ਵਿੱਚ ਕੀਤਾ ਜਾਏਗਾ ਹੁਣ ਜੇ ਕੋਈ ਹੋਰ ਪ੍ਰਸਤਾਵ ਉਹਨਾਂ ਵੱਲੋਂ ਆਏਗਾ ਉਸ ਤੇ ਵੀ ਚਰਚਾ ਕੀਤੀ ਜਾਏਗੀ ਹਾਂ ਜਦੋਂ ਆਏਗਾ ਫਿਰ ਉਹ ਡਿਸਕਸ ਕਰਕੇ ਜਾਵਾਂਗੇ ਸਾਡਾ ਸਿਸਟਮ ਬਹੁਤ ਵਧੀਆ ਡੈਮੋਕਰੈਟਿਕ ਸਿਸਟਮ ਹੈ ਅਸੀਂ 40 ਹਾਂ ਅਸੀਂ ਬਹਿਨੇ ਹਾਂ ਇੱਕ ਦੂਜੇ ਉਹਦੀ ਪੂਰੀ ਛਿੱਲ ਲਾਉਂਦੇ ਜਿਹੜਾ ਮੈਸੇਜ ਆਉਂਦਾ ਜਾਂ ਕੁਛ ਆਉਂਦਾ ਉਹਦੀ ਬਾਲ ਤੋਂ ਖੱਲ ਲਾ ਕੇ ਫਿਰ ਅਸੀਂ ਫੈਸਲਾ ਕਰਦੇ ਹਾਂ ਫਿਰ ਸਾਰੇ ਉੱਥੇ ਪੂਰੇ ਪੁੱਗ ਜਾਂਦੇ ਨੇ ਬਲਵੀਰ ਸਿੰਘ ਰਾਜੇਵਾਲ ਜਿਨ੍ਹਾਂ ਨੇ ਕਲੀਅਰ ਸਾਰੀ ਚੀਜ਼ਾਂ ਬਾਰੇ ਦੱਸਿਆ ਕਿ ਅਸੀਂ ਜਿਹੜਾ ਵੀ ਪ੍ਰਪੋਜ਼ਲ ਭੇਜਿਆ ਸੀ ਉਸਨੂੰ ਉਹਨਾਂ ਨੇ ਸ਼ਰਾਰਤ ਦੱਸਿਆ ਨਾਲ ਹੀ ਇਹੀ ਕਿ ਕਿਤੇ ਹੁਣ ਦੁਬਾਰਾ ਕੋਈ ਪ੍ਰਪੋਜ਼ਲ ਭੇਜਿਆ ਜਾਂਦਾ ਉਸ ਤੇ ਵੀ ਸੋਚ ਵਿਚਾਰ ਜਿਹੜਾ ਕੀਤਾ ਜਾਏਗਾ ਪਰ ਟੇਬਲ ਟਾਕ ਨੂੰ ਲੈ ਕੇ ਜਿਹੜਾ ਕਿਹਾ ਜਾ ਰਿਹਾ ਸੀਗਾ ਕਿ ਪੂਰੀ ਤਰ੍ਹਾਂ ਭਵਿੱਖ ਦੇ ਵਿੱਚ ਨਹੀਂ ਕਰਨਗੇ ਕਿਸਾਨ ਉਸਨੂੰ ਲੈ ਕੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਦੋਂ ਇਨਵੀਟੇਸ਼ਨ ਭੇਜਿਆ ਜਾਏਗਾ ਉਸ ਤੇ ਡਿਸਾਈਡ ਕੀਤਾ ਜਾਏਗਾ ਤੁਹਾਡਾ ਧੰਨਵਾਦ ਜਾਣਕਾਰੀ ਦੇਣ ਦੇ ਲਈ